नवे ब्लॉग च एक बार फिर स्वागत है। तो असी हाँ आगरे आगरे के किले के बारे पिछे आगरा फोर्ट के नाम नाल मशहूर है। इनू अकबर ने बनवाया सीगा, राजे अकबर ने, मतलब शाहजहां के डैडी ने, तो जिन्हें शाहजहां का बनाया ताजमहल देखना वो पिछला ब्लॉग देख लो, क्योंकि पिछला ब्लॉग ताजमहल नाल संबंधित सी। तो असी अज के ब्लॉग चले औरंगाबाद से आगरे का एक किला है। अंदर असी जा नहीं रहे क्योंकि असी पहला देखे हुए हैं। बाकी यार धुप बहुत तिखी पै रही है क्योंकि दोपहर के 2:30 बजे हुए हैं, तो भीड़ भी बहुत ज़्यादा, टिकटों लई बहुत लंबी लाइन लगी हुई है यार, तो करके टिकट लैनी भी मुश्किल है। फिर सोचा भी छड परे जो देखा हुआ है तो दोबारा कानू देखना, तो खुशी की सलाह है कहीं दोबारा अंदर नहीं जाना, वारी वारी उही चीज़ की देखनी है। तो बहरों थोनों एक किला दिखा देना मैं सारा, तो इस तो बाद आप चलते इतने गुरद्वारा साहब, गुरद्वारा साहब गुरु का ताल है। तो उदू बाद आप जावे स्टेशन, स्टेशन पर 5 बजे अपनी ट्रेन है औरंगाबाद नूं अजंता लोरा दी गुफावां दिखावे थोनों। असं 15 या 16 च आए थे, हूँ मैं चंगी तरह याद भी नहीं है की चीज़ अंदर देखिया सी। बाहरों बहुत सोहना पर अंदरों नहीं सोहना, खुशी कहती बाहरों सोहना अंदरों नहीं सोहना, ता करके बाहरों थोनों दिखाता, तो अंदरों ही देखना विकीपीडिया से सर्च कर लियो या कोई होर सोर्स ले लियो तुसी देखना, क्योंकि सही गल है। अगे औरंगाबाद च भी यार होर किले बहुत है, या ग्वालियर का किला भी देखना है ना, तो जिदे करके सानू आया झांसी भी किला है एक भी किले नू जेड़ा ज़्यादा इंपोर्टेंस रखता वो देख लेंगे, बाकी नू अवॉइड कर सकते हैं। तो ये वैसे तो हर एक की अपनी इंपोर्टेंस होंगी है, खासियत होंगी है, पर तुम देख लियो जो तुम्हें चंगा लगता इंटरनेट से पढ़ लियो, वैसे सोना है। हूँ असं लें कोई आटो, आटो लेके गुरुद्वारा साहब नूं जाने। तो ताजमहल 7 किलोमीटर है आगरे के किले तो, गुरुद्वारा साहब भी 7 किलोमीटर है। हाँ जी, थैंक यू यार, थैंक यू। ये ना फोर्ट के सामने का एरिया आ गया किला, तो इनू कहते बिजली घर, इतों ऑटो मिलता भगवान टाकी से लई, ये इनफॉरमेशन सारी उसकी लिए जिन्हें गुरुद्वारा साहब जाना। साड़ी ट्रेन च पे 4 घंटे, तो करके असी सोचा भी गुरुद्वारा साहब चले आने, नाले मत्था टेक आने, नाले आराम कर लाँगे 10 मिनट, शाम को फिर स्टेशन पर आ जाएंगे। खुशी ऑटो बहुत लभ रही है यार हूँ अजक, वो भी कर लेंदी है सैटिंग सारी, भगवान टाकी से मैं आ गया हूँ। हेलो, थैंक यू यार। अच्छा वहाँ से गुरुद्वारा कितना है गुरु का ताल? हाँ, वहाँ से आपका बैठेगा 3 किलोमीटर। 3 किलोमीटर वहाँ से 10 रुपए के हैं। ये गुरु का ताल 10 रुपए सवारी, ले भाई 10 रुपए सवारी। खुशी इधर आ जी, मैं ये कुड़ी को बैठूंगा, मैं तो मैं लगता बैठन की लोड़ ही नहीं पैनी, बाकी बैठी जाते अगे बैठो। इतने ना यार मैं सिनेमा नहीं लभ्या, भगवान टाकीज कित्थे है, तो ऑटो तो मिल गया आपां, इनू भगवान टाकीज बोलते हैं, एरिए देख लियो इतों बई जी जगह, यहाँ बैठोगे आ जाओ फिर बई, एक जन होर बिठाना पैना, बाले जने बिठाने यार भाई, बाले जने बिठाने यार, तुम चल बैठा ला कोई नहीं, एक होर बैठा ला। रोड मेन रोड ते दिल्ली आले दे मथुरा नूं जांदा इस साइड, ते इधरली साइड आगरा रह गया, इधरले पासे ठीक है। ते ए सब यार इस करके मैं बोल लैना, मतलब नाले तो थोड़े लिए तो मददगार जोड़ा हैगा, तुम तो देखते हो, मतलब जे मैं 5-4 साल बाद आना पे तो मैं ऑटो ऑटो का सौखा हो जाए, बस मैं सिर्फ ब्लॉग देखने कड़ के है ना खुशी। दोबारे कुत्ते भगाई नहीं कर रही, तो सारा कुछ पता होगा भी इतों इतने इनू आ कहना, क्योंकि यार आप जर्नली भुल जाने सारिया गल् थोड़े समय बाद है ना, 3 साल बाद मैं गुरुद्वारा साहब आया तो सारा कुछ भुल गया देख लो, आ हूँ दोबारे यादा रह जाएंगी, ता ही करके यूट्यूब शुरू किया, करके बनाने लगे सारा कुछ। लो जी हूँ आप अंदरों दर्शन मेले कराने थानू, तो लंगर पानी छकते हैं, 2.5 घंटे अपने को इतने गुरुद्वारा साहब। गुरु घर आए तो इन्हें जवाक भरियाने लग गई, चुप कर गया हूँ, रोई जाता सी यार, तो पता नहीं ये मम्मी बेबे बापू ये पता नहीं कितने ने, तो ना दसदा है ना बोलता बेचारा, जब हम बाबे संपर्क करते हैं बाबे नूं दे देने।
ਹੋਰ ਤਾਂ ਕੋਈ ਹੱਲ ਹੈ ਨਹੀਂ ਨਹੀਂ ਫਿਰ ਲੱਭਦੇ ਹਾਂ ਬਾਈ ਦੀ ਦੱਸਦਾ ਇੰਨਾ ਨਹੀਂ ਤਾਂ ਮੰਮੀ ਲੱਭ ਲਈ ਇਹਦੀ ਕਿੱਥੇ ਜਦੋਂ ਨਾ ਅਸੀਂ ਇਹਨੂੰ ਛੱਡ ਦਿੰਦੇ ਹਾਂ ਅਤੇ ਉਦੋਂ ਰੋਣ ਲੱਗ ਜਾਂਦਾ ਇਹ ਅਤੇ ਨਹੀਂ ਫਿਰ ਚੁੱਪ ਬਿਲਕੁਲ ਨਹੀਂ ਕਰਦਾ ਹੁਣ ਦਫ਼ਤਰ 'ਚ ਆਇਆ ਦਫ਼ਤਰ ਜਾਣਾ ਲਓ ਜੀ ਜਵਾਕ ਨੂੰ ਲੈ ਗਏ ਮਾਪੇ ਆ ਕੇ ਜ਼ਿੰਮੇਵਾਰੀਆਂ ਤੋਂ ਹੋ ਗਏ ਅਸੀਂ ਮੁਕਤ ਹੁਣ ਚੱਲੇ ਅਸੀਂ ਲੰਗਰ ਹਾਲ ਤਾਂਹੀਓ ਯਾਰ ਅਸੀਂ ਇਹ ਜੀ ਜ਼ਿੰਮੇਵਾਰੀ ਹਜੇ ਲੈ ਨਹੀਂ ਰਹੇ ਵਿਆਹ ਤੋਂ ਪਹਿਲਾਂ ਨਾ ਆਨੰਦ ਮਾਣੋ ਆਪਦਾ ਜਿੰਨਾ ਜਦੋਂ ਤੁਸੀਂ ਸਾਂਭ ਹੀ ਨਹੀਂ ਸਕਦੇ ਲੈ ਗਏ ਬਾਬਾ ਜੀ ਹਾਂਜੀ ਚਾਰ ਲੇਡੀਜ਼ ਸੀਗੀਆਂ ਜੀ ਹਾਂਜੀ ਉਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਸੰਭਾਲਣੀ ਅਸਲ 'ਚ ਨਾ ਮਤਲਬ ਸਾਂਭ ਸੰਭਾਲ ਹੋਵੇ ਤਾਂ ਹੁੰਦਾ ਇਹਦਾ ਕੇਅਰ ਤਾਂ ਕਰਨੀ ਹੋਵੇ ਜਵਾਕ ਦੀ ਸਹੀ ਗੱਲ ਹੈ ਜੀ ਬੱਚਾ ਕਿਹੜਾ ਨਾਲੇ ਇੰਨਾ ਕੇਅਰਲੈਸ ਨਹੀਂ ਹੋਣਾ ਚਾਹੀਦਾ ਇਹ ਦਰਬਾਰ ਸਾਹਿਬ ਪਹਿਲਾਂ ਲੰਗਰ ਹਾਲ ਚੱਲਦੇ ਆ ਨਹੀਂ ਪਹਿਲਾਂ ਪੰਗਤ ਪਹਿਲਾਂ ਪੰਗਤ ਫਿਰ ਸੰਗਤ ਠੀਕ ਹੈ ਰਹਿਣ ਸਹਿਣ ਦਾ ਵੀ ਇੱਥੇ ਵਧੀਆ ਪ੍ਰਬੰਧ ਹੈ ਯਾਰ ਗੁਰਦੁਆਰਾ ਸਾਹਿਬ 'ਚ ਕਮਰੇ ਕੁਮਰੇ ਵਧੀਆ ਬਣੇ ਹੋਏ ਆ ਜੇ ਤੁਸੀਂ ਕਦੇ ਆਗਰੇ ਆਉਣਾ ਨਾ ਤਾਂ ਇੱਥੇ ਰਹਿ ਸਕਦੇ ਹੋ ਲੰਗਰ ਪਾਣੀ ਦਾ ਬਹੁਤ ਸੋਹਣਾ ਪ੍ਰਬੰਧ ਹੈ ਸਾਰਾ ਇਹ ਦਰਬਾਰ ਸਾਹਿਬ ਬਣਿਆ ਹੋਇਆ ਅਤੇ ਇਹਦੀ ਨਾ ਵਿਲੱਖਣ ਇਮਾਰਤ ਹੈਗੀ ਪਹਿਲਾਂ ਮੈਂ ਕਦੇ ਨਹੀਂ ਦੇਖੀ ਇਹੋ ਜਿਹੀ ਮਤਲਬ ਇਮਾਰਤ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਅਤੇ ਇਹ ਦਰਬਾਰ ਸਾਹਿਬ ਦੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਹੈਗਾ ਅਤੇ ਭੋਰਾ ਸਾਹਿਬ ਦੀ ਇਮਾਰਤ ਵੀ ਮਤਲਬ ਉਵੇਂ ਦੀ ਬਣਾਈ ਹੋਈ ਹੈ ਉਵੇਂ ਦੀ ਦਿੱਖ ਰੱਖੀ ਹੋਈ ਹੈ ਦਿਨ ਢਲਣ ਲੱਗ ਗਿਆ ਅਤੇ ਠੰਡ ਜੀ ਹੋ ਗਈ ਮਨ ਕਹਿੰਦਾ ਹੁਣ ਚੱਲਣਾ ਚਾਹੀਦਾ ਸ਼ਾਮ ਦੇ ਬਈ 5 ਵੱਜ ਗਏ ਆ ਅਤੇ 5:55 'ਤੇ ਸਾਡੀ ਟ੍ਰੇਨ ਹੈ 55 ਮਿੰਟ ਪਏ ਨੇ ਅਤੇ ਅਸੀਂ ਗੁਰਦੁਆਰਾ ਸਾਹਿਬ ਤੋਂ ਜਾ ਰਹੇ ਹੁਣ ਸਟੇਸ਼ਨ ਦੇ ਵੱਲ ਔਰੰਗਾਬਾਦ ਨੂੰ ਟ੍ਰੇਨ ਲਵਾਂਗੇ ਹੁਣ ਅਤੇ ਗੁਰਦੁਆਰਾ ਸਾਹਿਬ ਯਾਰ ਵਧੀਆ ਆਰਾਮ ਕੀਤਾ 2-3 ਘੰਟੇ ਅਤੇ ਹੁਣ ਠੰਡ ਜੀ ਹੋਈ ਹੈ ਯਾਰ ਵੈਸੇ ਗਰਮੀ ਬਹੁਤ ਪੈਂਦੀ ਇੱਥੇ ਦਸੰਬਰ ਜਾਂ ਜਨਵਰੀ ਦੇ ਮਹੀਨੇ ਨਵੰਬਰ ਜਾਂ ਦਸੰਬਰ ਜਨਵਰੀ ਤਾਂ ਇਹ ਜਾਵੇ ਜ਼ਿਆਦਾ ਬੈਟਰ ਹੈ ਨਹੀਂ ਤਾਂ ਦਿਨੇ ਬਹੁਤ ਤਿੱਖੀ ਧੁੱਪ ਸੀ ਸਾਰਾ ਦਿਨ ਨਾਲੇ ਨਵੰਬਰ ਚੜ੍ਹਨ ਨੂੰ ਆਇਆ ਅਕਤੂਬਰ ਦਾ ਮਹੀਨਾ ਚੱਲੀ ਜਾਂਦਾ ਹੈਗਾ ਭਗਵਾਨ ਟਾਕੀਜ਼ ਕਿੰਨੇ ਰੁਪਏ ਸਵਾਰੀ 10 ਰੁਪਏ ਠੀਕ ਹੈ ਖੁਸ਼ੀ ਪੈ ਜਾ ਸ਼ਹਿਰ ਦਾ ਮੇਨ ਪੁਆਇੰਟ ਹੈ ਇਹਨੂੰ ਭਗਵਾਨ ਟਾਕੀਜ਼ ਬੋਲਦੇ ਆ ਇਹਦਾ ਨਾਮ ਇਹ ਤਾਂ ਕਰਕੇ ਪਿਆ ਕਿਉਂਕਿ ਇੱਥੇ ਇੱਕ ਸਿਨੇਮਾ ਸੀਗਾ ਟਾਕੀਜ਼ ਮਤਲਬ ਠੀਕ ਹੈ ਭਗਵਾਨ ਟਾਕੀਜ਼ ਸਿਨੇਮਾ ਫੇਲ ਹੋ ਗਿਆ ਅਤੇ ਨਾਮ ਭਗਵਾਨ ਦੀ ਤਰ੍ਹਾਂ ਸ਼ਾਈਨ ਸਨਸ਼ਾਈਨ ਚਮਕਦਾ ਹੁਣ ਤੱਕ ਅਤੇ ਜੇ ਤੁਸੀਂ ਆਉਣਾ ਆਪਣੇ ਤੋਂ ਸਟੇਸ਼ਨ ਤੋਂ ਸਿੱਧਾ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਹੁਣ ਆਗਰਾ ਕੈਂਟ ਤੋਂ ਤਾਂ ਸਿੱਧਾ ਇੱਥੇ ਭਗਵਾਨ ਟਾਕੀਜ਼ ਆਇਓ ਇਹ ਜਗ੍ਹਾ ਇੱਥੋਂ 3 ਕਿਲੋਮੀਟਰ ਗੁਰਦੁਆਰਾ ਸਾਹਿਬ ਹੈਗਾ 2.5 ਕਿਲੋਮੀਟਰ ਅਸਲ 'ਚ 30-40 ਰੁਪਏ ਲੱਗਦੇ ਆ ਪਹਿਲਾਂ ਇੱਥੇ ਤੱਕ ਬੱਸ ਆਉਂਦੀ ਹੈ ਇੱਥੋਂ ਆਟੋ ਮਿਲੂਗਾ ਅਤੇ ਸਿੱਧਾ ਤੁਸੀਂ ਜਾਓਗੇ ਸਟੇਸ਼ਨ ਅਸੀਂ ਹੁਣ ਇੱਥੋਂ ਸਟੇਸ਼ਨ ਦੀ ਬੱਸ ਲਵਾਂਗੇ ਇੱਧਰ ਸਾਹਮਣੇ ਨਾ ਸਿਕੰਦਰਾ ਨੂੰ ਜਾਂਦਾ ਇਹ ਰਸਤਾ ਉੱਥੇ ਅਕਬਰ ਦੀ ਕਬਰ ਬਣੀ ਹੋਈ ਹੈ ਦਾ ਗ੍ਰੇਟ ਅਕਬਰ ਉਹਦੀ ਕਬਰ ਜੇ ਦੇਖਣੀ ਤੁਸੀਂ ਸਿਕੰਦਰਾ ਗੁਰਦੁਆਰਾ ਸਾਹਿਬ ਤੋਂ ਯਾਰ 4 ਕਿਲੋਮੀਟਰ ਹੈ ਅੱਗੇ ਅਤੇ ਦੇਖ ਆਇਓ ਮੈਂ ਪਹਿਲਾਂ ਦੇਖੀ ਹੋਈ ਸੀ ਤਾਂ ਕਰਕੇ ਐਤਕੀ ਗਿਆ ਨਹੀਂ ਹੈਗਾ ਇਹ ਸਿੱਧਾ ਰਾਹ ਚਲਿਆ ਗਿਆ ਜੈਪੁਰ ਨੂੰ ਗਵਾਲੀਅਰ ਨੂੰ ਇਸੇ ਰਾਹ 'ਤੇ ਜਾਣਾ ਸੀ ਇੱਧਰ ਨੂੰ ਹੀ ਕੈਂਟ ਪੈਂਦਾ ਬੱਸ ਉਹ ਲੱਗੀ ਖੜੀ ਹੈ ਬੱਸ ਮਿਲੂਗੀ ਆਗਰੇ 'ਚ ਯਾਰ ਇੱਕ ਪੇਠਾ ਬਹੁਤ ਮਸ਼ਹੂਰ ਹੈ ਇੱਥੋਂ ਦਾ ਆਗਰੇ ਕਾ ਪੇਠਾ ਪੰਛੀ ਪੇਠਾ ਕਹਿ ਕੇ ਲਿਓ ਬਾਕੀ ਤਾਂ ਠੱਗ ਬਹੁਤ ਬੈਠੇ ਨੇ ਥਾਂ ਥਾਂ ਲਿਖਿਆ ਰੱਖਿਆ ਪੰਛੀ ਪੇਠਾ ਜਦੋਂ ਨਾ ਯਾਰ ਤੁਸੀਂ ਆਗਰੇ ਆਓ ਜਾਂ ਕੋਈ ਵੱਡੇ ਸ਼ਹਿਰ 'ਚ ਆਏ ਹੋ ਤਾਂ ਘੱਟੋ ਘੱਟ 2 ਘੰਟੇ ਪਹਿਲਾਂ ਤੁਰੋ ਕਿਉਂਕਿ 3 ਮਿੰਟ ਟ੍ਰੇਨ 'ਚ ਰਹਿੰਦੇ ਸਿਰਫ ਆਉਣ ਨੂੰ ਅਸੀਂ ਮਸਾਂ ਟਾਈਮ 'ਤੇ ਪਹੁੰਚੇ ਉਹ ਵੀ ਐਕਸਟਰਾ ਰੁਪਈਏ ਦੇ ਕੇ ਆਟੋ ਵਾਲੇ ਨੂੰ ਆਟੋ ਵਾਲੇ ਨੂੰ 100 ਰੁਪਏ ਦਿੱਤੇ ਜਦ ਕੇ ਲੱਗਦੇ ਸੀ 30-40 ਰੁਪਏ ਕਿ ਛੇਤੀ ਜਾ ਛੇਤੀ ਸਾਨੂੰ ਪਹੁੰਚਾ ਬੈਗ ਚੱਕਣੇ ਹੁਣ ਇੱਥੋਂ ਜਿੱਥੇ ਜਮ੍ਹਾਂ ਕਰਾਏ ਸੀ ਪਹਿਲਾ ਵਲੌਗ ਨਹੀਂ ਦੇਖੇ ਤਾਂ ਦੇਖ ਲਓ ਅਤੇ ਪਹਿਲੇ ਵਲੌਗ 'ਚ ਇੱਥੇ ਬੈਗ ਸਬਮਿਟ ਕਰਾਏ ਸੀਗੇ ਆਗਰੇ ਸਟੇਸ਼ਨ ਦੇ ਬਾਹਰ ਆਗਰੇ ਕੈਂਟ ਸਟੇਸ਼ਨ 'ਤੇ ਖੁਸ਼ੀ ਲੈ ਰਹੀ ਹੈ ਬੈਗ ਅਤੇ ਗੋਆ ਐਕਸਪ੍ਰੈਸ ਸਾਡੀ ਟ੍ਰੇਨ ਹੈ ਮੈਂ ਦੱਸਤਾ ਮੈਂ ਕਿਹਾ ਪੂਰੇ ਟਾਈਮ 'ਤੇ ਪਹੁੰਚੇ ਬਈ ਕੋਈ ਹੋਰ ਤਾਂ ਨਹੀਂ ਸੀਗਾ 2 ਬੈਗ ਹੀ ਸੀ ਨਾ ਓਕੇ ਥੈਂਕ ਯੂ ਅਤੇ ਬੈਗ ਅਸੀਂ ਆਪਣੇ ਚੱਕ ਲਏ ਸਾਡੀ ਹੁਣ ਗੋਆ ਐਕਸਪ੍ਰੈਸ ਟ੍ਰੇਨ ਹੈ ਸਵੇਰੇ ਉਤਰਾਂਗੇ ਜਲਗਾਓਂ ਅਜੰਤਾ ਲੋਰਾ ਦੀਆਂ ਗੁਫਾਵਾਂ ਦਿਖਾਉਣੀਆਂ ਤੁਹਾਨੂੰ 2000-2500 ਸਾਲ ਪੁਰਾਣੀਆਂ ਗੁਫਾਵਾਂ ਨੇਗੀਆਂ ਵਧੀਆ ਗੱਲ ਇਹ ਵੀ ਹੈ ਕਿ ਬਾਹਰ ਡਿਸਪਲੇ 'ਤੇ ਲੱਗਿਆ ਹੋਇਆ ਯਾਰ ਇੱਥੇ
फॉर्म नंबर किन्ने ते आ रही है वो बाहरों ही बंदा पढ़ लैंदा नहीं यार कई बारी औखा हुंदा है ना जदों अंदर जाके पता लगदा वी डिस्प्ले लगी किथे होई सही गल है ते होर उदों भी वधिया गल की हुंदी जदों तुहाडी जिहड़ी गड्डी है वो प्लेटफॉर्म नंबर एक ते आ रही होवे तुसीं अंदर वड़ो ते नाल दी नाल चढ़ जाओ ते ए सीगा आगरा बई ते वधिया रहा अज दा दिन साडा वधिया घूमे ताजमहल देखिया ते फोर्ट देखिया गुरद्वारा साहब भी देखिया ते बाकी इत्थे एक दो होर जगावां हैगियां जिवें मीना बाजार है ते लैदर मार्केट है वो असीं छड्डतीआं नहीं देखियां पहलां असीं देख लईआं सीगियां ते बाकी गल्लां बात राह च जां जांदे करांगे सवेरे रंगाबाद आगरे तो चढ़े बई ते ग्वालियर उतर के कहो साडे नाल कलोल हो गई कलोल भी वधिया हो गई कलोल टाइम सिर पता लग गया असी ना ए गोरखपुर तो आके ओखे नु ट्रेन जा रही सी ते असी ओ च चढ़ गए गलती नाल नंबर असी ट्रेन दा देखिया नहीं हैगा नंबर देखिया नहीं जस्ट टाइम देख के चढ़ गए ओ लेट सी पहला क्योंकि हां ओ 15 मिनट लेट सी पहला की सानू ऐसी ते ट्रेन आ गई ऐसे जी चढ़ गए ते ओ हुण मतलब आगरे तो ग्वालियर इहदे पिछे पिछे आ रही है ਅਜੇ ਤੋਂ 15-20 ਮਿੰਟ ਬਾਅਦ ਉਹ ਟ੍ਰੇਨ ਆਊਗੀ ਕਿਉਂਕਿ 20 ਮਿੰਟ ਲੇਟ ਹੈ ਉੱਡਦੇ ਪਤਾ ਲੱਗਦਾ ਗੁਜਰਾਤ ਪਹੁੰਚ ਗਏ ਹਾਂ ਇਹ ਸਾਨੂੰ ਗੁਜਰਾਤ ਲਾਹਨ ਦੀ ਜਾਣਾ ਸੀਗਾ ਮੱਧ ਪ੍ਰਦੇਸ਼ ਮਹਾਰਾਸ਼ਟਰ ਤੇ ਫਿਰ ਦੇ ਉਹਦੇ ਗੁਜਰਾਤ ਸਵੇਰ ਨੂੰ ਗੁੱਡ ਬਾਏ ਜਾ ਰਹੀ ਹੈ ਹੁਣ ਇਹ ਟ੍ਰੇਨ ਸ਼ੁਕਰ ਹੋਇਆ ਇਹਦਾ ਨੰਬਰ ਸੀਗਾ 0545 ਠੀਕ ਹੈ ਸਾਡੀ ਟ੍ਰੇਨ ਦਾ ਨੰਬਰ ਹੈ 02780 ਤੇ 0 ਇਹ ਗੋਰਖਪੁਰ ਹੈਗੀ ਆ ਦੇਖੋ ਗੋਰਖਪੁਰ ਔਖਾ ਇਹ ਚ ਹੀ ਚੜ ਗਏ ਸੀਗੇ ਤੇ ਇਹਦੇ ਪਿੱਛੇ ਆ ਰਹੀ ਹੈ ਹੁਣ 20 ਮਿੰਟ ਲੇਟ ਆ ਉਹ ਸ਼ੁਕਰ ਹੈ ਡਿਲੇ ਸੀਗੀ ਜਾਂ ਰਸਤੇ 'ਚ ਇਹਨੂੰ ਕ੍ਰੋਸ ਨਹੀਂ ਕੀਤਾ ਇਹ ਵੀ ਵਧੀਆ ਚੀਜ਼ ਸੀ ਇਹਨੂੰ ਕ੍ਰੋਸ ਨਹੀਂ ਕੀਤਾ ਅਤੇ ਹੁਣ ਉਹ ਟ੍ਰੇਨ ਲਵਾਂਗੇ ਫਿਰ ਪਹੁੰਚਾਂਗੇ ਆਪਾਂ ਜਨਤਾ ਲੋਰਾ ਦੀਆਂ ਗੁਫਾਵਾਂ ਦੇਖਣ ਗਵਾਲੀਅਰ ਦਾ ਸਟੇਸ਼ਨ ਯਾਰ ਆਗਰੇ ਦੇ ਸਟੇਸ਼ਨ ਨਾਲੋਂ ਜ਼ਿਆਦਾ ਸੋਹਣਾ ਹੈਗਾ ਅਤੇ ਸਾਫ਼ ਸਫਾਈ ਪੱਖੋਂ ਵੀ ਵੈਸੇ ਵੀ ਸਹੂਲਤਾਂ ਪੱਖੋਂ ਵੀ ਅਤੇ ਦਿੱਖ ਪੱਖੋਂ ਵੀ ਉੱਥੇ ਤਾਂ ਯਾਰ ਬਹੁਤ ਗੰਦ ਪਲੰਦ ਜਿਹਾ ਸੀ ਕੁਛ ਨਹੀਂ ਸੀਗਾ ਅਸਲ 'ਚ ਨਾ ਯੂਪੀ ਸਾਰਾ ਹੀ ਗੰਦਾ ਹੈ ਹੁਣ ਜਿਵੇਂ ਅਸੀਂ MP 'ਚ ਆ ਗਏ ਮੱਧ ਪ੍ਰਦੇਸ਼ 'ਚ ਆ ਗਏ ਅਤੇ ਮੱਧ ਪ੍ਰਦੇਸ਼ ਕੁਛ ਹੱਦ ਤੱਕ ਸਾਫ਼ ਹੈ ਜਾਂ ਸਾਫ਼ ਸਫਾਈ ਹੈ ਵਧੀਆ ਅਤੇ UP ਦਾ ਤੁਹਾਨੂੰ ਪਤਾ ਭਾਵੇਂ ਇਲਾਹਾਬਾਦ ਵਗ ਜਾਓ ਯਾਰ ਭਾਵੇਂ ਕਾਨਪੁਰ ਵਗ ਜਾਓ ਜਿੱਥੇ ਮਰਜ਼ੀ ਵਗ ਜਾਓ ਸਾਰੇ ਪਾਸੇ ਵਾਰਾਣਸੀ ਵਗ ਜਾਓ ਇੱਕੋ ਹੀ ਹਾਲ ਹੈ ਗੰਦ ਪਾ ਕੇ ਰੱਖਦੇ ਸਟੇਟ ਬਦਲਣ ਨਾਲ ਬਈ ਐਂ ਫਰਕ ਪੈ ਜਾਂਦਾ ਯਾਰ ਜਦੋਂ ਆਪਾਂ ਕਹਿੰਦੇ ਨਾ ਵੀ ਸਟੇਟ ਬਦਲ ਗਈ ਕੀ ਹੋ ਗਿਆ ਐਂ ਫਰਕ ਪੈ ਜਾਂਦਾ ਸਟੇਟ ਬਦਲ ਜਾਂਦੀ ਜਦੋਂ ਇੰਨਾ ਹੀ ਦੇਖ ਲਾ ਯਾਰ ਮੱਧ ਪ੍ਰਦੇਸ਼ 'ਚ ਲੱਤ ਵੀ ਨਹੀਂ ਦੇਣੀ ਸੀ ਹੁਣ ਗਲਤ ਟ੍ਰੇਨ ਚੜ੍ਹਨ ਕਰਕੇ ਨਾ ਅਤੇ ਗਵਾਲੀਅਰ ਸ਼ਹਿਰ ਉਤਰਨਾ ਪੈ ਗਿਆ ਨਹੀਂ ਮੁੜਦੇ ਹੋਏ ਗਵਾਲੀਅਰ ਦੇਖਣਾ ਸੀ ਸਿੱਧਾ ਹੁਣ ਜਨਤਾ ਲੋਰਾ ਜਾਣਾ ਸੀਗਾ ਅਸੀਂ ਅਤੇ ਕੱਲ੍ਹ ਨੂੰ ਤਾਂ ਕਿਉਂਕਿ ਮਹਾਰਾਸ਼ਟਰ 'ਚ ਵੜ ਜਾਵਾਂਗੇ ਜਨਤਾ ਲੋਰਾ ਮਹਾਰਾਸ਼ਟਰ 'ਚ ਪੈਂਦੀਆਂ ਨੇ ਹੁਣ ਦੁੱਧ ਦਾ ਪੈਕਟ ਲੈਣ ਆਏ ਹਾਂ ਨਾਲ ਖੁਸ਼ੀ ਕਹਿੰਦੇ ਮੂੰਗਫਲੀ ਖਾਣੀ ਮੂੰਗਫਲੀ ਦੀ ਇੱਥੇ ਨਾ ਅਲੱਗ ਵਰਾਇਟੀ ਆਪਣੇ ਨਾਲ ਆਪਣੇ ਵਾਂਗੂ ਨਹੀਂ ਖਾਂਦੇ ਪੇਠਾ ਇੱਥੇ ਵੀ ਮਸ਼ਹੂਰ ਹੈ ਯਾਰ ਆਗਰੇ 'ਚ ਤਾਂ ਮਸ਼ਹੂਰ ਹੈਗੀ ਹੈਗੇ ਇੱਥੇ ਵੀ ਹੈ ਅਤੇ ਅੱਗੇ ਕਰਿਆਨਾ ਸਟੋਰ ਤੋਂ ਦੁੱਧ ਲੈਣਾ ਅਤੇ ਮੂੰਗਫਲੀ ਲੈਣਾ ਮੂੰਗਫਲੀ ਨਾ ਉਬਲੀ ਹੋਈ ਖਾਂਦੇ ਆ ਉਬਾਲ ਕੇ ਜਿਵੇਂ ਆਪਾਂ ਭੁੰਨ ਕੇ ਖਾਂਦੇ ਹਾਂ ਉਬਾਲ ਕੇ ਖਾਂਦੇ ਆ ਕੱਚੀ ਨਹੀਂ ਹੈਗੀ ਮੈਂ ਤਾਂ ਉਹੀ ਲਊਂਗਾ ਗਵਾਲੀਅਰ ਦਾ ਨਾ ਯਾਰ ਸਟੇਸ਼ਨ ਹੀ ਨਹੀਂ ਸੋਹਣਾ ਇਕੱਲਾ ਸ਼ਹਿਰ ਵੀ ਸੋਹਣਾ ਆਗਰੇ ਨਾਲ ਦੇਖੋ ਖਜੂਰਾਂ ਖਜ਼ਾਰਾਂ ਲੱਗੀਆਂ ਫੁੱਟਪਾਥ 'ਤੇ ਬਹੁਤ ਸੋਹਣਾ ਸ਼ਹਿਰ ਬਣਾ ਰੱਖਿਆ ਯਾਰ ਫਸਟ ਇੰਪ੍ਰੈਸ਼ਨ ਬਹੁਤ ਪਿਆਰਾ ਲੱਗਿਆ ਬੱਚੀਆਂ ਬੁੱਛੀਆਂ ਵੀ ਫਿਰਦੇ ਕਿੰਨੀਆਂ ਪਿਆਰੀਆਂ ਇਹ ਚਿੱਟੀਆਂ ਚਿੱਟੀਆਂ ਅਤੇ ਬਾਕੀ 5-8-10 ਦਿਨਾਂ ਨੂੰ ਜਾਂ ਹਫ਼ਤੇ ਤੱਕ ਦੁਬਾਰਾ ਗਵਾਲੀਅਰ ਆਵਾਂਗੇ ਉਹਦੇ ਦਿਨੇ ਘੁੰਮਾਂਗੇ ਸਵੇਰ ਦੇ 9:30 ਵੱਜ ਗਏ ਤੇ ਅਸੀਂ ਜਲਗਾਓਂ ਸਟੇਸ਼ਨ ਪਹੁੰਚ ਗਏ ਅਜੰਤਾ ਦੀਆਂ ਗੁਫਾਵਾਂ ਘੁੰਮਣ ਲਈ ਨਾ ਜਨਤਾ ਲੋਰਾ ਘੁੰਮਣ ਲਈ ਸਭ ਤੋਂ ਨੇੜੇ ਦਾ ਸਟੇਸ਼ਨ ਇਹੀ ਹੈ ਜਾਂ ਫਿਰ ਤੁਸੀਂ ਔਰੰਗਾਬਾਦ ਆ ਸਕਦੇ ਹੋ ਜਿਹੜਾ ਔਰੰਗਾਬਾਦ ਆ ਉੱਥੋਂ ਦੂਰ ਪੈਂਦੀਆਂ ਅਜੰਤਾ ਅਤੇ ਲੋਰਾ ਦੀਆਂ ਗੁਫਾਵਾਂ ਅਸਲ 'ਚ ਅਲੱਗ ਅਲੱਗ ਨੇ ਠੀਕ ਹੈ ਇਹ ਜਲਗਾਓਂ ਸਟੇਸ਼ਨ ਹੈ
ਤੇ ਇੱਥੇ ਅਸੀਂ ਉਤਰੇ ਆ। ਇੱਥੋਂ 60 ਕਿਲੋਮੀਟਰ ਨੇ ਜਨਤਾ ਦੀਆਂ ਗੁਫਾਵਾਂ। ਤੇ ਹੁਣ ਨਹਾਉਣ ਧੋਣ ਦਾ ਪ੍ਰਬੰਧ ਕਰਦੇ ਹੋਏ ਖੁਸ਼ੀ ਨੇ ਤੇ ਕੱਪੜੇ ਬਦਲਨੇ। ਇੱਥੇ ਕੱਲ ਤੁਹਾਨੂੰ ਦਿਖਾਇਆ ਸੀਗਾ ਕਿ ਕਿਹੜਾ ਇੱਥੇ ਚੇਂਜਿੰਗ ਰੂਮ ਹੁੰਦਾ, ਸਟੇਸ਼ਨ ਦੇ ਰੈਸਟ ਰੂਮ ਮਿਲ ਜਾਂਦਾ ਹੈਗਾ, ਤੇ ਉੱਥੇ ਨਹਾ ਧੋ ਸਕਦੇ ਤੁਸੀਂ, ਬੰਦਾ ਫਰੈਸ਼ ਹੋ ਸਕਦਾ ਜੇ ਹੋਟਲ ਨਹੀਂ ਲੈਣਾ। ਹੌਲੀ ਹੌਲੀ ਤੁਸੀਂ ਵੀਡੀਓ ਦੇਖ ਦੇਖ ਤਰੀਕੇ ਸਿੱਖ ਜਾਓਗੇ ਕਿ ਕਿਵੇਂ ਪੈਸੇ ਬਚਾਏ ਜਾ ਸਕਦੇ ਹੁੰਦੇ ਆ। ਜੇ ਤੁਸੀਂ ਪੰਜਾਬ ਤੋਂ ਵੀ ਇੱਧਰ ਨੂੰ ਆਉਣਾ ਨਾ, ਤਾਂ ਸਿੱਧੀ ਸੱਚਖੰਡ ਐਕਸਪ੍ਰੈਸ ਆਉਂਦੀ ਹੈ ਜਿਹੜੀ ਹਜ਼ੂਰ ਸਾਹਿਬ ਜਾਂਦੀ ਹੈ, ਜਾਂ ਹਜ਼ੂਰ ਸਾਹਿਬ ਜਾਣ ਵਾਲੀਆਂ ਪੰਜਾਬ ਤੋਂ ਇੱਕ ਦੋ ਟ੍ਰੇਨਾਂ ਹੋਰ ਵੀ ਆਉਂਦੀਆਂ, ਉਹ ਜਲਗਾਓਂ ਹੋ ਕੇ ਲੰਘਣੀਆਂ, ਅਤੇ ਆਉਂਦੀਆਂ ਹੀ ਬਿਲਕੁਲ ਸਵੇਰੇ ਸਵੇਰੇ ਹੈ। ਮਤਲਬ ਸਵੇਰੇ ਤੁਸੀਂ ਇੱਥੇ ਪਹੁੰਚ ਜਾਓਗੇ, ਸਵੇਰੇ ਉੱਤਰ ਕੇ ਇੱਥੋਂ 60 ਕਿਲੋਮੀਟਰ ਬੱਸ ਫੜਿਓ, ਜਾਂ ਵਲੌਗ 'ਚ ਦੇਖਦੇ ਰਹੋ ਵੀ ਕਿਵੇਂ ਕਿਵੇਂ ਅਸੀਂ ਪਹੁੰਚਦੇ ਹਾਂ ਅਜੰਤਾ ਦੀਆਂ ਗੁਫਾਵਾਂ 'ਚ। 2,2500 ਸਾਲ ਪੁਰਾਣੀਆਂ। ਇਹ ਜਲਗਾਓਂ ਸਟੇਸ਼ਨ ਦੇ ਬਾਹਰਲਾ ਪਾਸਾ ਹੈਗਾ, ਅਤੇ ਇਹਦਾ ਸਟੇਸ਼ਨ ਕੋਡ ਹੈਗਾ JL। ਟਿਕਟ ਬੁੱਕ ਕਰਾਉਣੀ ਹੋਵੇ ਨਾ JL ਭਰ ਦੇ, ਬਸ ਜਲਗਾਓਂ ਆਪੇ ਚੱਕ ਲਊਗਾ। ਸ਼ਹਿਰ ਆ ਗਿਆ ਇੱਥੇ, ਇੱਥੋਂ ਦੀ ਵੀ ਐਗਜ਼ਿਟ ਹੈਗਾ ਯਾਰ, ਆਪਾਂ ਉੱਪਰ ਦੀ ਆ ਗਏ, ਆਹ ਥੱਲੋਂ ਦੀ ਐਗਜ਼ਿਟ ਸੀਗਾ। ਸ਼ਹਿਰ ਤਾਂ ਹੈ ਸਭ, ਅਸੀਂ ਮਹਾਰਾਸ਼ਟਰ ਸਟੇਟ 'ਚ ਆ ਗਏ ਹੁਣ। ਅਸੀਂ ਕੱਲ੍ਹ UP ਤੋਂ ਚੜ੍ਹੇ ਸੀ, ਫਿਰ MP 'ਚ ਉਤਰੇ ਸੀ ਗਵਾਲੀਅਰ, ਅਤੇ ਹੁਣ ਮਹਾਰਾਸ਼ਟਰ ਤੀਜੀ ਸਟੇਟ ਹੈ ਇਹ। ਲਓ ਜੀ ਆਟੋ ਆਟੋ ਮੈਂ ਲੈ ਕੇ ਯਾਰ ਬੱਸ ਸਟੈਂਡ ਚੱਲਦੇ ਹਾਂ, ਦੇਖਦੇ ਹਾਂ ਸਰ 1 ਸੈਕਿੰਡ। ਸਮਾਨ ਰੱਖਦਾ ਬਈ ਆਟੋ ਦੇ ਵਿੱਚ, ਅੱਜ ਦਾ ਅੱਗੇ ਦਾ ਪਲਾਨ ਕੈਂਸਲ ਹੋ ਰਿਹਾ, ਕਿਉਂਕਿ ਖੁਸ਼ੀ ਕਹਿੰਦੀ ਮੈਂ ਠੀਕ ਨਹੀਂ, ਇਹ ਫਿਰ ਹਰ ਥਾਂ ਬਿਮਾਰ ਹੋ ਜਾਂਦੀ ਹੈ, ਨਵਾਂ ਟੂਰ ਫਿਰ ਬਿਮਾਰ ਸ਼ੁਰੂ, ਅਤੇ ਤਾਂ ਕਰਕੇ ਹੋਟਲ ਲੱਭਦੇ ਹਾਂ ਅਸੀਂ ਕੋਈ, ਹੁਣ ਇੱਥੇ ਰਹਾਂਗੇ ਅੱਜ ਦਾ ਦਿਨ। ਇੱਕ ਵੈਸੇ ਵੀ ਲੇਟ ਹੋ ਗਏ ਯਾਰ, ਅਸੀਂ ਤੁਰੇ ਫਿਰਦੇ ਨਾ, ਸਾਨੂੰ 11:30 ਵੱਜ ਗਏ, ਅਤੇ ਹੁਣ ਅੱਗੇ ਜਾਵਾਂਗੇ ਇੱਥੋਂ 2 ਘੰਟੇ ਦਾ ਅੱਗੇ ਰਸਤਾ, ਅਤੇ ਅੱਗੇ ਔਰੰਗਾਬਾਦ 3 ਘੰਟੇ ਦਾ, ਅਤੇ ਸਾਰਾ ਦਿਨ ਅਸੀਂ ਫੁੱਟ ਜੂ ਫਿਰ ਦੇਖਿਆ ਨਹੀਂ ਜਾਣਾ ਕੁਛ, ਤਾਂ ਕਰਕੇ ਹੋਟਲ ਲੱਭ ਕੇ ਇੱਥੇ ਰਹਿੰਦੇ ਹਾਂ ਅੱਜ। ਜਲਗਾਓਂ ਸਟੇਸ਼ਨ ਦੇ ਬਾਹਰ ਹੀ ਯਾਰ ਅਸੀਂ ਕਮਰਾ ਲੈ ਲਿਆ, ਅਤੇ ਹੁਣ ਅਸੀਂ ਕੱਲ੍ਹ ਨੂੰ ਜਾਵਾਂਗੇ ਇੱਥੋਂ ਅੱਗੇ। ਵੈਸੇ ਤਾਂ 60 ਕਿਲੋਮੀਟਰ ਅਸੀਂ ਜਾ ਸਕਦੇ ਸੀਗੇ, ਪਰ ਯਾਰ ਖੁਸ਼ੀ ਦੇ ਅਲਾਓ ਨਹੀਂ ਕਰਦੀ ਸੀ, ਕਹਿੰਦੀ ਠੀਕ ਨਹੀਂ ਹੈਗੀ ਮੈਂ, ਅਤੇ ਇਹ ਹੁਣ ਗੱਡੀ ਮੈਂ ਤੁਹਾਨੂੰ ਕਿਹਾ ਸੀ ਨਾ ਪਿਛਲੇ ਵਲੌਗ 'ਚ ਕਿ ਹੌਲੀ ਹੌਲੀ ਇਹ ਗੱਡੀ ਯੂਜ਼ਡ ਹੁੰਦੀ ਹੈ, ਹੌਲੀ ਹੌਲੀ ਚੱਲਦੀ ਹੈ ਇਹ, ਅਤੇ ਉਵੇਂ ਆ ਹੁਣ ਇਹ ਹੌਲੀ ਹੌਲੀ ਚੱਲੂਗੀ। ਅਤੇ ਹੁਣ ਚਾਹ ਪੀਣ ਜਾਂਦੇ ਹਾਂ ਅਸੀਂ ਕਮਰੇ 'ਚ ਬਹਿ ਕੇ, ਗੱਲਬਾਤ ਕਰਦੇ ਹਾਂ ਆਪਾਂ ਆਪਣੇ ਸਫ਼ਰ ਦੀ ਕਿ ਅੱਗੇ ਕਿੱਥੇ ਜਾਣਾ, ਕੱਲ੍ਹ ਨੂੰ ਕਿੱਥੇ ਕਿੱਥੇ ਘੁੰਮਣਾ ਹੈਗਾ, ਅਤੇ ਫਿਲਹਾਲ ਚਾਹ ਪੀ ਲਈ। ਇੱਥੇ ਤਾਂ ਇੱਕ ਚਾਹ ਵਾਲਾ, ਉਹ ਚਾਹ ਬਹੁਤ ਸਵਾਦ ਬਣਾਉਂਦਾ ਹੈਗਾ, ਪਹਿਲਾਂ ਸੀ ਗੁੜ ਵਾਲੀ, ਹਾਂ ਪਹਿਲਾਂ ਸੀ ਨਾ ਸਟੇਸ਼ਨ ਤੋਂ ਜਦੋਂ ਆਉਂਦੇ ਸੀਗੇ ਉਦੋਂ ਵੀ ਇਹਦੇ ਤੋਂ ਪੀ ਕੇ ਗਏ ਸੀ। ਧੁੱਪ ਬਾਹਲੀ ਤਿੱਖੀ ਪੈਂਦੀ ਹੈ ਯਾਰ, ਮੱਚਣ ਲਾ ਆਉਂਦੀ ਹੈ, ਜਿਵੇਂ ਨਾ ਆਪਣੇ ਤਾਂ ਪੰਜਾਬ 'ਚ ਹੁਣ ਠੰਡ ਜੀ ਪੈਣ ਲੱਗ ਗਈ, ਪਰ ਇੱਥੇ ਨਹੀਂ ਠੰਡ ਪੈ ਰਹੀ, ਇੱਥੇ ਗਰਮੀ ਹੈ ਪੂਰੀ, ਸਿਰੇ ਦੀ, ਜਿਹਨੂੰ ਸਿਰੇ ਦੀ ਗਰਮੀ ਕਹਿੰਦੇ ਆ, ਜਿਵੇਂ ਆਪਣੇ ਹੁੰਦੀ ਹੈ ਨਾ ਜੁਲਾਈ ਜੁਲੂਈ ਮਹੀਨੇ 'ਚ, ਉਵੇਂ ਗਰਮੀ ਆ। ਅੰਕਲ ਆ ਗਿਆ ਚਾਹ ਵਾਲਾ, ਇਹਦੇ ਪੀਤੀ ਦੀ ਖੋਖਾ ਛੋਟਾ ਜਿਹਾ, ਫਿਰ ਬਾਈ ਦਾ ਅੰਕਲ ਹੈ ਨਹੀਂ, ਚਾਹ ਦੇ ਲਓ ਯਾਰ ਬਾਈ, ਦੋ ਸੋਰੀ। ਜਦੋਂ ਨਾ ਤੁਸੀਂ ਵੀ ਇੱਥੇ ਆਏ ਜਲਗਾਓਂ ਸਟੇਸ਼ਨ ਦੇ ਬਾਹਰ, ਚਾਹ ਪੀ ਕੇ ਦੇਖਿਓ ਯਾਰ, 8 ਰੁਪਏ ਦਾ ਕੱਪ ਹੈ ਸਿਰਫ, ਅਤੇ ਦੁੱਖ ਤੋੜੂ ਹੈ ਜਮਾਂ, ਇਹੀ ਤਾਂ ਕੋਈ 20 'ਚ ਵੀ ਨਹੀਂ ਦੇ ਸਕਦਾ, ਇਹ ਕਿਹੜੀ ਹੈ ਗੁੜ ਵਾਲੀ ਚਾਹ ਯਾਰ ਸਪੈਸ਼ਲ, ਅਤੇ 15 ਰੁਪਏ ਸਾਡੀ ਜੇਬ 'ਚ, ਰੁਪਈਏ ਦਾ ਬਾਈ ਨਾ ਕਰਾਂਗੇ ਧਾਰ, ਤੜਕੇ ਦੇਵਾਂਗੇ ਇਹਨੂੰ। ਆਪਣਾ ਜਿਹੜਾ ਸਫ਼ਰ ਸੀਗਾ ਉਹ ਸੀ ਆਗਰੇ ਤੋਂ ਔਰੰਗਾਬਾਦ ਤੱਕ ਦਾ, ਪਰ ਅਸੀਂ ਜਾ ਨਹੀਂ ਸਕੇ ਕਿਉਂਕਿ ਯਾਰ 2 ਦਿਨਾਂ ਦੀ ਬੇਆਰਾਮੀ ਹੋਈ ਪਈ ਸੀ। 20 ਤਰੀਕ ਨੂੰ ਅਸੀਂ ਘਰੋਂ ਚੱਲੇ ਸੀ, ਅਤੇ ਅੱਜ 22 ਅਕਤੂਬਰ ਆ, ਅਤੇ ਮਤਲਬ ਤੁਸੀਂ ਐਂ ਲਓ ਅਸੀਂ ਰਸਤਿਆਂ 'ਚ ਹੀ ਫਿਰਦੇ ਰਹੇ ਹਾਂ, ਅਤੇ 2 ਰਾਤਾਂ ਟ੍ਰੇਨਾਂ 'ਚ ਕੱਟੀਆਂ ਨੇ, ਨੀਂਦ ਵੀ ਨਹੀਂ ਚੰਗੀ ਤਰ੍ਹਾਂ ਆਈ, ਇੱਕ ਆ ਰਹੀ ਸੀ ਸਾਡੀ ਟਿਕਟ ਵੀ ਨਹੀਂ ਮਤਲਬ ਕਨਫਰਮ ਹੋਈ, ਅਤੇ ਇੱਕ ਸੀਟ 'ਤੇ ਦੋਨਾਂ ਨੂੰ ਸੌਣਾ ਪਿਆ, ਤਾਂ ਕਰਕੇ ਥੋੜ੍ਹੀ ਬੇਆਰਾਮੀ ਸੀ। ਇੱਥੇ ਜਲਗਾਓਂ ਰੁਕ ਗਏ, ਇੱਥੇ ਹੁਣ ਰਾਤ ਕੱਟਾਂਗੇ। ਕੱਲ੍ਹ ਦੇ ਵਲੌਗ 'ਚ ਆਪਾਂ ਚੱਲਾਂਗੇ ਇੱਥੋਂ ਲੋਰਾ ਦੀਆਂ ਗੁਫਾਵਾਂ, ਅਤੇ ਅਜੰਤਾ ਲੋਰਾ ਕੀ ਹੈ ਉਹ ਤੁਹਾਨੂੰ ਦਿਖਾਵਾਂਗੇ, ਅਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਔਰੰਗਾਬਾਦ, ਪਹਿਲਾਂ ਜਲਗਾਓਂ ਤੋਂ ਅਜੰਤਾ ਲੋਰਾ ਫਿਰ ਔਰੰਗਾਬਾਦ, ਅਤੇ 2,000 ਸਾਲ ਪੁਰਾਣੀਆਂ ਗੁਫਾਵਾਂ ਨੇ ਉਹ, 2,500 ਸਾਲ ਪੁਰਾਣੀਆਂ, ਬੁੱਧ ਰਿਲੀਜਨ ਨਾਲ ਬੁੱਧ ਧਰਮ ਨਾਲ ਸੰਬੰਧਿਤ ਨੇ। ਸੋ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ, ਸੋਹਣੇ ਸੋਹਣੇ ਥਾਵਾਂ ਦੇਖਣ ਲਈ ਸਾਡਾ ਚੈਨਲ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਯਾਰ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅਤੇ ਜੇ ਘਰ ਬੈਠੇ ਦੁਨੀਆ ਘੁੰਮਣੀ ਹੈ ਤਾਂ ਜਦੋਂ ਸਾਡੇ ਚੈਨਲ ਨਾਲ YouTube 'ਤੇ ਹੋਵੇ, ਭਾਵੇਂ ਉਹ ਇੰਸਟਾਗ੍ਰਾਮ 'ਤੇ ਹੋਵੇ, ਭਾਵੇਂ ਫੇਸਬੁੱਕ 'ਤੇ ਹੋਵੇ, ਸਾਰੇ ਕਿਤੇ ਸਬਸਕ੍ਰਾਈਬ ਕਰ ਲਿਓ ਪੰਜਾਬੀ ਟਰੈਵਲ ਕਪਲ ਨੂੰ, ਅਤੇ ਮਿਲਾਂਗੇ ਹੁਣ ਆਪਾਂ ਅਜੰਤਾ ਲੋਰਾ। ਗੁੱਡ ਬਾਏ, ਬਾਏ ਬਾਏ।